ਨਵੇਂ ਸਾਲ ਦੇ ਵਿੱਚ ਇੱਕ ਵਾਰੀ ਫੇਰ ਅਸੀਂ ਜੁੜੇ ਆ ਔਰ ਪ੍ਰਭੂ ਦਾ ਸ਼ੁਕਰ ਕਰਨੇ ਆ ਕਿ ਸਾਰਿਆਂ ਨੂੰ ਸਾਨੂੰ ਸੰਭਾਲ ਕੇ ਰੱਖ ਲਿਆ ਪਿਛਲੇ ਸਾਲ ਦੇ ਵਿੱਚ। काफी मुश्किलों ਦੇ ਵਿੱਚੋਂ काफी बस जी आप वीडियो पे नहीं है लगता है। ओके या चलो आवाज तो सुन रही थी ठीक है अभी आया। हाँ आ गया चलो हाँ जी तो काफी मुश्किलों चों प्रॉब्लम्स चों निकल के ਅਸੀਂ ਫੇਰ ਵੀ ਪ੍ਰਭੂ ਦੇ ਫਜ਼ਲ ਦੇ ਨਾਲ ਅਸੀਂ ਜ਼ਿੰਦਾ ਆ ਠੀਕ ਆ ਤੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਅਸੀਂ ਲੱਗੇ ਹੋਏ ਆ। ਤੇ ਨਵੇਂ ਸਾਲ ਦੇ ਵਿੱਚ ਇੱਕ ਗੱਲ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹੁੰਦਾ ਅਗਰ ਤੁਸੀਂ ਆਪਣੀ ਬਾਈਬਲ ਚੋਂ ਦੇਖ ਲਵੋ ਤੇ ਮੈਥਿਊ ਚੈਪਟਰ 5 ਬੜੀ ਫੇਮਸ ਵਰਸ ਹੈ ਮਤੀ ਦੀ ਇੰਜੀਲ ਉਹਦਾ 5 ਬਾਬ ਤੇ ਉਹਦੀ 16ਵੀਂ 16 ਮੈਥਿਊ 5:16 ਇੱਥੇ ਲਿਖਿਆ ਹੋਇਆ ਮੈਂ ਪੰਜਾਬੀ ਚ ਪੜਾਂਗਾ। ਇਸੇ ਤਰ੍ਹਾਂ ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ ਤਾਂ ਜੋ ਉਹ ਤੁਹਾਡੇ ਸ਼ੁਭ ਕਰਮ ਵੇਖ ਕੇ ਤੁਹਾਡੇ ਪਿਤਾ ਦੀ ਜਿਹੜਾ ਸਵਰਗ ਵਿੱਚ ਹੈ ਵਡਿਆਈ ਕਰਨ। ਪ੍ਰੇਜ਼ ਗॉड ਪ੍ਰੇਜ਼ ਗॉड ਪਰਮੇਸ਼ਰ ਦੀ ਵਡਿਆਈ ਕਰਨ। that men may see your good deeds ਚੰਗੇ ਕੰਮਾਂ ਨੂੰ ਦੇਖ ਕੇ। you know ਅਸੀਂ ਸਾਰੇ ਹੀ ਕੋਈ ਨਾ ਕੋਈ ਕੰਮ ਕਰਨੇ ਆ ਔਰ ਹਰ ਤਰੀਕੇ ਦੇ ਨਾਲ ਬੜਾ ਅੱਛਾ ਐਕਸਪੀਰੀਅੰਸ ਹੁੰਦਾ ਔਰ ਖਾਸ ਕਰ ਜਿਹੜੇ ਲੋਕੀ ਬਾਹਰ ਸੈਕੂਲਰ ਜੌਬ ਕਰਦੇ ਆ ਜਿਸ ਤਰ੍ਹਾਂ ਮੈਂ ਹਸਪਤਾਲ 'ਚ ਕੰਮ ਕਰਦਾ ਰਿਹਾ ਤੁਹਾਡੇ 'ਚੋਂ ਬਹੁਤ ਸਾਰੇ ਕੰਸਟਰਕਸ਼ਨ ਸਾਈਟ ਤੇ ਕੰਮ ਕਰਦੇ ਨੇ ਜਾਂ ਹੋਰ ਜਗ੍ਹਾ ਕੰਮ ਕਰਦੇ ਨੇ ਉੱਥੇ ਹਮੇਸ਼ਾ ਕ੍ਰਿਸਚੀਅਨ ਐਟਮੋਸਫੀਅਰ ਨਹੀਂ ਹੁੰਦਾ। ਇਟਸ ਨਾਟ ਆਲਵੇਜ਼ ਅ ਕ੍ਰਿਸਚੀਅਨ ਐਟਮੋਸਫੀਅਰ। ਸਮਟਾਈਮਸ places are very bad to work, people use bad language and it's very difficult, ਬਹੁਤ ਮੁਸ਼ਕਲ ਹੋ ਜਾਂਦਾ। ਤੇ ਉਸ ਵੇਲੇ ਫਿਰ ਕੀ ਕੀਤਾ ਜਾ I had a lot of experience altogether. I worked 47 years in hospitals ਤੇ ਪਹਿਲੇ 10 ਸਾਲ ਤਾਂ ਅੱਛੇ ਸੀਗੇ because it was the Christian Medical College ਲੁਧਿਆਣਾ being Christian college ਉੱਥੇ ਸਵੇਰੇ ਪ੍ਰਾਰਥਨਾ ਹੁੰਦੀ ਸੀ। Everybody was trying to be good Christian. There were a lot of missionaries around and even if you don't behave you had to, so it was good time, good behavior. But when I suddenly came to London and especially ਜਦੋਂ operation theatre ਦੇ ਵਿੱਚ ਜਿਹੜੇ ਡਾਕਟਰ ਸੀ ਸਰਜਨ ਸੀ ਉਹ ਜਦੋਂ ਅਪਸੈਟ ਹੋ ਜਾਂਦੇ ਸੀ ਉਹ ਗਾਲਾਂ ਬਹੁਤ ਕੱਢਦੇ ਹੁੰਦੇ ਸੀ। ਈਵਨ ਸਟਾਫ ਨੂੰ ਕੱਢੀ ਜਾਣੀਆਂ ਉਸ ਤਰ੍ਹਾਂ ਹੀ ਕੱਢੀ ਜਾਣੀਆਂ ਤਾਂ ਐਟਮੋਸਫੀਅਰ ਵਾਸ ਨੈਵਰ ਗੁੱਡ। ਤੇ ਫਿਰ ਤੁਹਾਡਾ ਇੱਕੋ ਹੀ ਤਰੀਕਾ ਹੈ ਦੇਰ ਇਜ਼ ਓਨਲੀ ਵਨ ਵੇ ਕਿ ਤੁਸੀਂ ਆਪਣੇ ਆਪ ਨੂੰ ਠੀਕ ਰੱਖੋ ਆਪਣੇ ਆਪ ਨੂੰ ਸੰਭਾਲ ਕੇ ਰੱਖੋ ਔਰ ਦਿਖਾਓ ਕਿ ਤੁਸੀਂ ਕ੍ਰਿਸਚਨ ਹੋ। It was almost I think 14-15 ਸਾਲ ਕੰਮ ਦੇ ਬਾਅਦ ਮੈਂ ਪ੍ਰਭੂ ਚ ਆਇਆ ਤੇ people suddenly saw change in me. ਤੇ ਇਸ ਲਈ ਇਹ ਜ਼ਰੂਰੀ ਹੈ ਕਿ ਅਸੀਂ ਆਪਣੇ ਚੰਗੇ ਕੰਮਾਂ ਨੂੰ ਦੱਸੀਏ ਦਿਖਾਈਏ ਕਿ ਅਸੀਂ ਚੰਗੇ ਆ ਤਾਂ ਫਿਰ ਪਰਮੇਸ਼ਵਰ ਜਿਹੜਾ ਸਵਰਗ ਦੇ ਵਿੱਚ ਹੈ ਉਹਦੀ ਮਹਿਮਾ ਹੋਵੇ। You know ਇਹ ਕਿਹਾ ਗਿਆ ਇਸ ਬਿਨ ਸੈਡ ਕਿ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ ਤੇ ਲੁਕ ਕੇ ਕਰੋ ਠੀਕ ਆ ਹਨੇਰੇ 'ਚ ਜਾ ਕੇ ਹਨੇਰੀ ਕੋਠੜੀ 'ਚ ਜਾ ਕੇ ਕਰੋ ਪਰ ਜਦੋਂ ਤੁਸੀਂ ਚੰਗੇ ਕੰਮ ਕਰਦੇ ਹੋ then people might see it. You want to show it to people. ਇਹ show off ਜਿਹੜਾ ਇਹ ਨਹੀਂ ਕਿ you want to show off like ਜਿਹੜੇ Pharisees ਸਨ ਫੱਕੀ ਫਰੀਸੀ ਸਨ they used to do lot of show off to show their righteousness. ਪਰ ਤੁਸੀਂ ਚੰਗੇ ਕੰਮ ਉਹ ਕਰਨੇ ਨੇ ਜਿਹੜਾ ਪਤਾ ਲੱਗ ਜਾਏ ਵੀ ਆਹ ਬੰਦਾ ਕ੍ਰਿਸਚਨ ਆ। You know sometimes I talk probably too much about me but I feel I have a lot of experience so I can give few examples about myself. ਮੈਂ ਇੱਥੇ ਲੰਡਨ ਦੇ ਵਿੱਚ ਇੱਕ ਹਸਪੀਟਲ 'ਚ ਕੰਮ ਕਰਦਾ ਸੀ ਉਹਦਾ ਹੈਮਰਸਮਿਥ ਹਸਪੀਟਲ ਹੈ ਤੇ ਥੀਏਟਰ ਦੇ ਅੰਦਰ ਬਹੁਤ ਵੱਡੇ ਥੀਏਟਰ ਸਨ there were 10 operating theatres ਤੇ we used to work in there and there was a very nice sitting room ਉੱਥੇ ਟੈਲੀਵਿਜ਼ਨ ਲੱਗਾ ਸੀ there were the drink machines you could make tea and coffee biscuits and all that available and also
there was the vending machine ਜਿਹਦੇ ਚ ਪੈਸੇ ਪਾ ਕੇ ਤੁਸੀਂ ਡਰਿੰਕ ਕੱਢ ਲੈਂਦੇ ਸੀ। whatever you want to drink you could get one। ਤੇ ਇੱਕ ਦਿਨ ਮੈਂ ਆਪਰੇਸ਼ਨ ਥੀਏਟਰ ਦੇ ਆਪਰੇਸ਼ਨ ਦੇ ਬਾਅਦ ਬਾਹਰ ਆਇਆ ਤੇ ਮੈਂ ਉਹ ਕਾਫੀ ਰੂਮ ਚ ਗਿਆ ਤੇ ਉੱਥੇ ਇੱਕ ਬੰਦੇ ਨੇ ਕੋਈ ਪੈਸੇ ਪਾਏ ਮਸ਼ੀਨ ਦੇ ਅੰਦਰ ਤੇ ਉਹਦੇ ਚੋਂ ਕੋਈ ਡਰਿੰਕ ਨਾ ਨਿਕਲੀ, nothing came out। So what he did, he kicked the machine। When he kicked the machine, ਜਦੋਂ ਉਹਨੇ ਮਸ਼ੀਨ ਨੂੰ ਕਿਕ ਕੀਤਾ ਉਹਦੇ ਅੰਦਰ ਪਤਾ ਨਹੀਂ ਕੀ ਹੋਇਆ, ਉਹ ਮਸ਼ੀਨ ਦੇ ਅੰਦਰੋਂ hundreds of drink cans came out। They were on the floor, piled up on the floor। So everybody ran, so much so people even brought rubbish bag, ਕਾਲੇ bag ਲਿਆ ਕੇ ਉਹ drink ਉਹਨਾਂ ਨੇ ਪਾਣੇ ਸ਼ੁਰੂ ਕਰ ਦਿੱਤੇ। ਕਾਫੀ ਵੱਡੀ ਮਸ਼ੀਨ ਸੀ, ਮੇਰੇ ਖਿਆਲ it could have been hundreds of cans। And I was standing in the door ਤੇ ਸਾਰੇ ਲੋਕੀ ਕੈਨ ਖੜੇ ਕਰ ਰਹੇ ਸੀ, ਲੈ ਰਹੇ ਸੀ। and I was just standing there looking at them laughing। ਤੇ ਇੱਕ ਬੰਦਾ ਮੈਨੂੰ ਕਹਿੰਦਾ ਕਿ ਤੂੰ ਵੀ ਲੈ ਲਾ। ਤੇ before I said anything, another man said that he is a Christian, he will not take it। And I thank God that somebody saw a Christian, a Christ in me। So it is very important that ਜਦੋਂ ਵੀ ਅਸੀਂ ਕੰਮ ਕਰਨੇ ਆ, ਖਾਸ ਕਰ ਨਵੇਂ ਸਾਲ ਦੀ ਸਲਾਹ ਆ ਕਿ ਤੁਹਾਡਾ ਐਟਮੋਸਫੀਅਰ ਕਿਹੋ ਜਿਹਾ ਵੀ ਹੋਵੇ, ਕਿੱਥੇ ਵੀ ਕੰਮ ਕਰੋ, ਤੁਹਾਡੇ ਚੰਗੇ ਕੰਮਾਂ ਨੂੰ ਦੇਖ ਕੇ ਤੇ ਤੁਹਾਡੇ ਪਰਮੇਸ਼ਵਰ ਦੀ ਜਿਹੜਾ ਸਵਰਗ ਦੇ ਵਿੱਚ ਹੈ ਉਹਦੀ ਵਡਿਆਈ, ਉਹਦੀ ਮਹਿਮਾ ਹੋਵੇ। ਔਰ ਉਸ ਤੋਂ ਪਹਿਲੇ ਅਗਰ ਇਸੇ 5 ਚੈਪਟਰ ਦੇ ਅੱਗੇ ਪਹਿਲੇ ਸ਼ੁਰੂ ਚ 13-14 ਵਰਸ ਦੇ ਵਿੱਚ ਕਿਹਾ ਕਿ ਤੁਸੀਂ ਧਰਤੀ ਦੇ ਲੂਣ ਹੋ, ਪਰ ਜੇ ਲੂਣ ਬੇਸੁਦਾ ਹੋ ਜਾਵੇ ਤਾਂ ਕਿਸੇ ਵਿਧੀ ਨਾਲ ਸਲੂਣਾ ਨਹੀਂ ਕੀਤਾ ਜਾਂਦਾ। ਯੂ ਆਰ ਦ ਸਾਲਟ ਆਫ ਦਾ ਅਰਥ। ਤੇ ਸਾਲਟ ਦਾ ਕੰਮ ਕੀ ਆ? ਕਿਸੇ ਚੀਜ਼ ਨੂੰ ਸਵਾਦੂ ਬਣਾਉਣਾ, ਉਹਨੂੰ ਬਚਾ ਲੈਣਾ, ਪ੍ਰੀਜ਼ਰਵ ਕਰ ਲੈਣਾ। ਸੋ ਵੈਨ ਯੂ ਆਰ ਐਕਟਿੰਗ ਲਾਈਕ ਸਾਲਟ, ਫਿਰ ਤੁਸੀਂ ਉਸ ਐਟਮੋਸਫੀਅਰ ਨੂੰ ਚੰਗਾ ਤੇ ਸੋਹਣਾ ਬਣਾ ਦਿੰਦੇ ਹੋ। ਅਗਰ ਕੋਈ ਵਿਗੜਿਆ ਦਾ ਤੇ ਉਹਨੂੰ ਬਚਾ ਲੈਂਦੇ ਹੋ। ਐਂਡ ਅਗੇਨ during my time I used to tell people about God, teach people about God, and a couple of people did accept Jesus। So it is to preserve, it is to ਬਚਾਓ। ਲੂਣ ਦਾ ਕੰਮ ਆ। ਲੇਕਿਨ ਅਗਰ ਲੂਣ ਹੀ ਨਾ ਰਵੇ, ਉਹਦਾ ਸਵਾਦ ਹੀ ਨਾ ਰਵੇ ਲੂਣ ਵਾਲਾ, ਤੇ ਫਿਰ ਕੀ ਕੀਤਾ ਜਾਂਦਾ? ਉਹਨੂੰ ਸੁੱਟ ਦਿੰਦਾ, ਪੈਰਾਂ ਥੱਲੇ ਰੌਣ ਦਿੱਤਾ ਜਾਂਦਾ। ਔਰ ਇਸੇ ਤਰ੍ਹਾਂ ਹੀ ਫਿਰ 14ਵੀਂ ਵਰਸ ਚ ਉਹਨੇ ਕਿਹਾ ਕਿ ਤੁਸੀਂ ਦੁਨੀਆ ਦਾ ਚਾਨਣ ਹੋ। ਨਾ ਇਹ ਬੜੀ ਅੱਛੀ ਗੱਲ ਹੈ ਕਿ ਦੁਨੀਆ ਦਾ ਜਿਹੜਾ ਚਾਨਣ ਆ ਉਹ ਕੌਣ ਆ? ਸ਼ੁਰੂ ਦੇ ਵਿੱਚ ਕੌਣ ਆ? ਦੁਨੀਆ ਦਾ ਚਾਨਣ ਕੌਣ ਆ? ਪ੍ਰਭੂ ਯਿਸੂ ਆ। ਯਾਦ ਆ ਪ੍ਰਭੂ ਯਿਸੂ ਨੇ ਕਿਹਾ ਯਹੂਨਾ ਦੀ 8:12 ਦੇ ਵਿੱਚ ਕਿ ਆਈ ਐਮ ਦ ਲਾਈਟ ਆਫ ਦ ਵਰਲਡ। ਸੋ ਕੋਈ ਵੀ ਜਿਹੜਾ ਕ੍ਰਿਸਚਨ ਆ ਉਹ ਚਾਨਣ ਪ੍ਰਭੂ ਯਿਸੂ ਦਾ ਲੈ ਕੇ ਅੱਗੇ ਚੱਲਦਾ। And that's what they see Jesus in you. They see the light of Jesus in you। So that's why ਤੁਸੀਂ ਦੁਨੀਆ ਦੇ ਚਾਨਣ ਹੋ। ਲੋ ਪ੍ਰਭੂ ਯਿਸੂ ਦੁਨੀਆ ਦਾ ਚਾਨਣ ਬਣ ਕੇ ਆਇਆ ਤਾਂ ਕੀ ਕੀਤਾ? ਦੁਨੀਆ ਨੂੰ ਹਨੇਰੇ ਚੋਂ ਬਚਾਇਆ, ਦੁਨੀਆ ਨੂੰ ਹਨੇਰੇ ਚੋਂ ਕੱਢਿਆ। ਜਿਹੜੇ ਲੋਕੀ ਹਨੇਰੇ ਚ ਚੱਲਦੇ ਸੀ, ਰਹਿੰਦੇ ਸੀਗੇ, suddenly they saw a light। ਦੁਨੀਆ ਮੌਤ ਦੇ ਵਿੱਚ ਸੀਗੀ, ਉਹਨਾਂ ਨੂੰ ਜ਼ਿੰਦਗੀ ਚ ਲਿਆਂਦਾ, ਹਨੇਰੇ ਚੋਂ ਕੱਢ ਕੇ ਬਚਾ ਕੇ ਲਿਆਂਦਾ। ਹੁਣੇ ਗਵਾਹੀ ਸੁਣੀ ਕਿ ਕਿਸ ਤਰ੍ਹਾਂ ਗੁਰੂ ਸੇਵਕ ਦੀ ਫੈਮਿਲੀ ਨੂੰ ਪ੍ਰਭੂ ਨੇ ਹਨੇਰੇ ਚੋਂ ਕੱਢ ਕੇ ਲਿਆਂਦਾ। ਸੋ ਇਹ ਜਿਹੜਾ ਕੰਮ ਆ, ਸਾਡੇ ਜਿਹੜੇ ਵਰਕਸ ਨੇ, ਇਹ as I said, it could be anything। You know, one of the things when you are in a church, I find everybody behaves। Everybody is good Christian। Everybody ਪ੍ਰਭੂ ਦਾ ਸ਼ੁਕਰ ਆ ਜੀ, ਪ੍ਰਭੂ ਦਾ ਧੰਨਵਾਦ ਕਰਦੇ ਆ, ਦੁਆ ਕਰੋ ਜੀ, ਗਾਣਾ ਗਾਓ ਜੀ, ਗਵਾਹੀ ਦਵੋ ਜੀ। Very nice। I think pastors have good job because nobody is being silly। But you go out to work on the roadside, on the construction side, somebody is swearing at you, somebody is being silly। As I said, in operating theaters, surgeon used to swear at people, and it's a different atmosphere। So it is very important also that we stay rooted and prove that we have the light of the world, which is Jesus Christ। Now ਹੁਣ ਕੰਮ ਦੇ ਬਾਰੇ ਇਹ ਤੁਸੀਂ ਕਹਿ ਸਕਦੇ ਹੋ ਕਿ ਮੈਂ ਤੇ ਕੰਮ ਕਰਦਾ ਹੀ ਨਹੀਂ,
मैं तो हुण रिटायर हो गया, लाइक आई एम रिटायर्ड, ते फिर की है लेकिन चाहे तुसी काम करदे हो चाहे नहीं काम करदे, you always have the opportunity, ਤੁਹਾਡੇ ਕੋਲ ਹਮੇਸ਼ਾ ਇੱਕ ਟਾਈਮ ਆ ਕਿ ਤੁਸੀਂ ਪ੍ਰਭੂ ਦੇ ਯਾਜਕ ਬਣ ਸਕਦੇ ਹੋ। You can be a priest, or you can be an ambassador, or you can be a messenger, ਜਿਹੜਾ ਵੀ ਕੰਮ ਪ੍ਰਭੂ ਨੇ ਤੁਹਾਨੂੰ ਦਿੱਤਾ ਤੁਸੀਂ ਉਹ ਕਰ ਸਕਦੇ ਹੋ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਪੁਰਾਣੇ ਨੇਮ ਦੇ ਵਿੱਚ ਦੇਖਦੇ ਆ ਕਿ ਜਿਹੜੇ ਪ੍ਰਭੂ ਦੇ ਜਿਹੜੇ ਸੇਵਕ ਸੀਗੇ, ਖਾਸ ਕਰ ਪ੍ਰੋਫਿਟਸ, ਉਹ ਪ੍ਰਭੂ ਦੇ ਸੇਵਾਦਾਰ ਸੀ, ਉਹ ਪ੍ਰਭੂ ਦਾ ਮੈਸੇਜ ਲੈ ਕੇ ਆਉਂਦੇ ਸੀ। ਦੋ ਰੈਫਰੈਂਸ ਮੈਂ ਦਿੰਦਾ, ਯੂ ਕੈਨ ਰੀਡ ਇਟ। ਹੈਜਾਈ ਕਹਿੰਦੇ ਆ ਪੰਜਾਬੀ ਦੇ ਵਿੱਚ 1:13, ਜਦ ਪਰਮੇਸ਼ਵਰ ਦੇ ਦੂਤ ਹਜਾਈ ਨੇ ਯਹੋਵਾ ਦਾ ਸੰਦੇਸ਼ਾ ਲੋਕਾਂ ਨੂੰ ਦੇ ਕੇ ਆਖਿਆ, ਯਹੋਵਾ ਦਾ ਵਾਕ ਹੈ ਕਿ ਮੈਂ ਤੁਹਾਡੇ ਨਾਲ ਰਹਾਂਗਾ। ਪਰਮੇਸ਼ਵਰ ਪ੍ਰੋਫਿਟਸ ਨੂੰ, ਜਿਹੜੇ ਨਬੀ ਨੇ, ਉਹਨਾਂ ਨੂੰ ਇਸਤੇਮਾਲ ਕਰਦਾ। ਯਹੋਵਾ ਦਾ ਦੂਤ, he was a messenger of God, Haggai. And then again we talk about Malaki Nabi, Malachi, ਉਹਦੇ 2:7, ਯਾਜਕ ਦੇ ਬੁੱਲ ਤਾਂ ਗਿਆਨ ਦੀ ਰਾਖੀ ਕਰਦੇ ਨੇ, they protect the knowledge. So ਜਿਹੜਾ ਵੀ ਮੈਸੇਂਜਰ ਆ ਪ੍ਰਭੂ ਦਾ ਕੰਮ ਕਰਦਾ, ਉਹ ਪ੍ਰਭੂ ਦਾ ਸੇਵਕ ਆ ਜਾਂ ਮੈਸੇਂਜਰ ਲੈ ਕੇ। ਅੱਛਾ, ਹੁਣ ਗੱਲ ਇਹ ਆ ਕਿ ਕੰਮ ਕਰਨਾ ਸ਼ੁਰੂ ਕਦੋਂ ਹੋਇਆ, ਦੇਖਦੇ ਹਾਂ ਅਸੀਂ। ਮੇਰੇ ਨਾਲ ਤੁਸੀਂ ਜੈਨੇਸਿਸ ਚੈਪਟਰ 1 and verse 28। ਅਕਸਰ ਇਹ ਸੋਚਿਆ ਜਾਂਦਾ, ਜਾਂ ਕ੍ਰਿਸਚਨ ਪੀਪਲ ਆਲਵੇਜ਼ ਥਿੰਕ, ਬਿਲੀਵ ਕਿ ਆਦਮ ਨੂੰ ਤੇ ਹਵਾ ਨੂੰ, when they were put in the garden of Eden, there was nothing to do, everything was available, ਪਰ ਸਭ ਕੁਛ ਉੱਥੇ ਸੀਗਾ, ਖਾਣ ਪੀਣ ਨੂੰ ਸੀਗਾ, ਫਲ ਬੂਟੀਆਂ ਸੀਗੀਆਂ, ਬਹੁਤ ਆਨੰਦ ਸੀਗਾ। It's not true, ਇਹ ਗੱਲ ਨਹੀਂ। they were given a task, ਇੱਕ ਕੰਮ ਕੀਤਾ ਗਿਆ। ਮੇਰੇ ਨਾਲ ਦੇਖੋ ਤੁਸੀਂ, ਫਸਟ ਜੈਨੇਸਿਸ ਚੈਪਟਰ 1 verse 28, 28 verse, praise God। ਉੱਥੇ ਲਿਖਿਆ ਹੈ, ਪਰਮੇਸ਼ਵਰ ਨੇ ਉਹਨਾਂ ਨੂੰ ਆਸ਼ੀਸ਼ ਦਿੱਤੀ ਅਤੇ ਪਰਮੇਸ਼ਵਰ ਨੇ ਉਹਨਾਂ ਨੂੰ ਆਖਿਆ ਕਿ ਫੜੋ ਅਤੇ ਵਧੋ ਅਤੇ ਧਰਤੀ ਨੂੰ ਭਰ ਦਿਓ ਅਤੇ ਉਸ ਨੂੰ ਆਪਣੇ ਵਸ ਵਿੱਚ ਕਰੋ ਅਤੇ ਸਮੁੰਦਰ ਦੀਆਂ ਮੱਛੀਆਂ ਉੱਤੇ, ਆਕਾਸ਼ ਦੀਆਂ ਪੰਛੀਆਂ ਉੱਤੇ ਅਤੇ ਸਾਰੇ ਧਰਤੀ ਉੱਪਰ ਕਿਸਰਨ ਵਾਲਿਆਂ ਜੀਆਂ ਉੱਤੇ ਰਾਜ ਕਰੋ। ਚੰਗਾ ਭਲਾ ਕੰਮ ਸੀਗਾ। ਹਾਂਜੀ, ਇਹ ਦੇਖੋ ਇੱਥੇ ਲਿਖਿਆ ਦਾ, ਆਖਿਆ ਕਿ ਫੜੋ ਅਤੇ ਵਧੋ ਅਤੇ ਧਰਤੀ ਨੂੰ ਭਰ ਦਿਓ ਅਤੇ ਉਸ ਨੂੰ ਆਪਣੇ ਵਸ ਵਿੱਚ ਕਰੋ। ਸਬਡਿਊ, ਕਿਸੇ ਚੀਜ਼ ਨੂੰ ਆਪਣੇ ਚ ਵਸ ਕਰਨਾ ਜਿਹੜਾ ਨਾ, ਉਹ ਸੌਖਾ ਨਹੀਂ ਹੁੰਦਾ। ਕਿਉਂਕਿ ਅਗਰ ਹਿਸਟਰੀ ਦੇਖੀ ਜਾਏ ਤੇ there was a war going on, ਇੱਕ ਲੜਾਈ ਚੱਲ ਰਹੀ ਸੀ, because the devil was around। ਹਾਂਜੀ, and he was also trying to expand his kingdom। ਤੇ ਇਸ ਲਈ ਪ੍ਰਭੂ ਨੇ ਸ਼ੁਰੂ ਤੋਂ ਹੀ, from day one, he did give them a job to do, ਉਹਨੇ ਕੰਮ ਉਹਨਾਂ ਨੂੰ ਦੇ ਦਿੱਤਾ। ਔਰ ਖਾਸ ਕਰ ਇਹ ਕੰਮ ਹੱਥਾਂ ਨਾਲ ਵੀ ਕਰਨਾ ਸੀ, ਮੈਂਟਲੀ ਕਰਨਾ ਸੀ, ਫਿਜ਼ੀਕਲੀ ਕਰਨਾ ਸੀ, ਸਪਿਰਿਚੁਅਲੀ ਕਰਨਾ ਸੀ। ਪਰ we know the story, ਪ੍ਰੋਬਲਮ ਹੋਈ ਕਿ ਆਦਮ ਤੇ ਹਵਾ they failed, ਉਹਨਾਂ ਨੇ ਕੰਮ ਚੰਗੀ ਤਰ੍ਹਾਂ ਕੀਤਾ ਨਹੀਂ। ਤੇ ਅੱਜ ਵੀ ਅਗਰ ਤੁਸੀਂ ਕੋਈ ਵੀ ਕੰਮ ਜਿਹੜਾ, ਚਾਹੇ ਸੈਕੂਲਰ ਕੰਮ ਹੋਵੇ, ਚਾਹੇ ਚਰਚ ਦਾ ਕੰਮ ਹੋਵੇ, ਘਰ ਦਾ ਹੋਵੇ, ਬਾਹਰ ਦਾ ਹੋਵੇ, ਅਗਰ ਤੁਸੀਂ ਚੰਗੀ ਤਰ੍ਹਾਂ ਨਹੀਂ ਕਰਦੇ ਤੇ you are to be blamed, it doesn't matter what you do। ਹਾਂਜੀ, ਔਰ ਫਿਰ ਇੱਕ ਬੜੀ ਅੱਛੀ ਗੱਲ ਲਿਖੀ ਹੈ ਵਿਵਸਥਾ ਸਾਰ, Deuteronomy 14:29, the Lord your God will bless you in all the work of your hands। ਇੱਥੇ ਲਿਖਿਆ ਦਾ, ਪਰਮੇਸ਼ਰ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਡੇ ਸਾਰੇ ਹੱਥਾਂ ਦੇ ਕੰਮਾਂ ਉੱਤੇ ਜਿਹੜਾ ਤੁਸੀਂ ਕਰਦੇ ਹੋ ਤੁਹਾਨੂੰ ਬਰਕਤ ਦੇਵੇਗਾ। So that's a very good promise, you know, for builders, for carpenters, for chefs, whatever you do with your hands। Hallelujah। ਜਿਹੜਾ ਵੀ ਕੰਮ ਤੁਸੀਂ ਆਪਣੇ ਹੱਥਾਂ ਨਾਲ ਕਰਦੇ ਹੋ, ਪ੍ਰਭੂ ਤੁਹਾਨੂੰ ਉਹਦੇ ਵਿੱਚ ਬਲੈਸ ਕਰੇਗਾ। ਔਰ ਇਹ ਇੱਕ ਬਹੁਤ ਅੱਛੀ ਗੱਲ ਹੈ ਕਿ ਇਹ ਬਲੈਸਿੰਗ ਜਿਹੜੀ ਆ
ਤਾਂ ਹੀ ਹੋਣੀ ਹੈ ਜਦੋਂ ਤੁਹਾਡਾ ਕੰਮ ਜਿਹੜਾ ਸਕਸੈਸਫੁਲ ਹੋਏਗਾ, ਜਦੋਂ ਠੀਕ ਹੋਏਗਾ। ਤੇ ਇਹ ਜਿਹੜਾ ਮੈਂ ਜਿਸ ਤਰ੍ਹਾਂ ਦੱਸਿਆ ਕਿ ਐਡਮ ਐਂਡ ਈਵ ਫੇਲਡ, ਔਰ ਗੁਨਾਹ ਬਹੁਤ ਵੱਧ ਗਿਆ, ਕੰਮ ਵੱਧ ਗਿਆ। ਸੋ ਖੁਦਾ ਨੇ ਕੀ ਕੀਤਾ, ਨੋਹਾ ਦੇ ਜਿਹੜਾ ਸੀਗਾ ਜਿਹਨੂੰ ਕਹਿੰਦੇ ਜਲ ਪਰਲੋ, ਆਫਟਰ ਦ ਫਲੱਡ, ਬਿਕਾਜ਼ ਗॉड ਡਿਸਟਰੋਇਡ ਐਵਰੀਥਿੰਗ, ਸਭ ਕੁਛ ਨਾਸ਼ ਕਰਦਾ ਧਰਤੀ ਦੇ ਉੱਤੇ, ਜਿੰਨੇ ਇਨਸਾਨ ਸੀ, ਆਦਮੀ ਸੀ, ਜਾਨਵਰ ਸੀ, ਸਭ ਨਾਸ਼ ਹੋ ਗਏ। ਤੇ ਉਹੀ ਬਚੇ ਜਿਹੜੇ ਨੋਹਾ ਦੀ ਕਿਸ਼ਤੀ ਦੇ ਵਿੱਚ ਸਨ। Then the Lord wonderfully repeated that message again. ਫਿਰ ਉਹਨੇ ਇਹ ਨਵਾਂ ਮੈਸੇਜ ਮੁੜ ਕੇ ਦੇਤਾ। Praise God, ਉਤਪਤੀ ਦੀ ਕਿਤਾਬ ਉਹਦਾ 9 ਚੈਪਟਰ and verse 1. ਸੋ ਪਰਮੇਸ਼ਵਰ ਨੇ ਨੂਹ ਅਤੇ ਉਸਦੇ ਪੁੱਤਰਾਂ ਨੂੰ ਇਹ ਆਖ ਕੇ ਆਸ਼ੀਸ਼ ਦਿੱਤੀ ਕਿ ਫੜੋ ਅਤੇ ਵਧੋ ਅਤੇ ਧਰਤੀ ਨੂੰ ਭਰ ਦਿਓ। Again he started. So there was still a lot of work, even to start with fair. Even Noah had to start doing the same work which Adam and Eve failed to work. And this is repeated again. ਇਹ ਜਾ ਕੇ ਫਿਰ 7ਵੀਂ ਆਇਤ ਦੇ ਵਿੱਚ ਫਿਰ ਇਹੋ ਹੀ ਗੱਲ ਮੁੜ ਕੇ ਰਿਪੀਟ ਕੀਤੀ ਹੈ। And then we know the story ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਨੋਹਾ ਦੀ ਫੈਮਿਲੀ ਨੂੰ ਬਚਾ ਕੇ ਉਹਨਾਂ ਨੂੰ ਕਿਸ਼ਤੀ ਦੇ ਵਿੱਚੋਂ ਕੱਢ ਕੇ ਲਿਆਂਦਾ, ਔਰ ਇਹ ਜਿਹੜੀ ਸੰਸਾਰ ਦੀ ਰੀਤੀ ਸੀ ਮੁੜ ਕੇ ਸ਼ੁਰੂ ਕੀਤੀ। ਔਰ ਪਰਮੇਸ਼ਵਰ ਨੇ ਨੋਹਾ ਦੇ ਨਾਲ ਵਾਅਦਾ ਕੀਤਾ, there was a covenant, ਕਿ ਮੈਂ ਮੁੜ ਕੇ ਇਹ ਨਾਸ਼ ਨਹੀਂ ਕਰੂੰਗਾ। ਹਾਂਜੀ, ਇਹ ਅਸੀਂ ਦੇਖਦੇ ਹਾਂ। ਔਰ ਫਿਰ ਆਦਮ ਨੂੰ ਕੀ ਕਿਹਾ ਗਿਆ, ਜਿਸ ਵੇਲੇ ਆਦਮ ਨੂੰ ਪ੍ਰਭੂ ਨੇ ਜਦੋਂ ਉਹਨਾਂ ਨੇ ਪਾਪ ਕੀਤਾ ਤੇ ਆਦਮ ਨੂੰ ਕੀ ਕਿਹਾ। ਇਹ ਵੀ ਇੱਕ ਵੈਰੀ ਇੰਟਰਸਟਿੰਗ ਥਿੰਗ ਕਿ ਚੈਪਟਰ 3, ਜੈਨੇਸਿਸ ਚੈਪਟਰ 3 and verse 17 and 18, ਫਿਰ ਉਸਨੇ ਆਦਮੀ ਨੂੰ ਆਖਿਆ ਕਿ ਕੀ ਇਸ ਲਈ ਤੂੰ ਆਪਣੀ ਤੀਵੀਂ ਦੀ ਗੱਲ ਸੁਣੀ ਅਤੇ ਉਸ ਬ੍ਰਿਖ ਤੋਂ ਖਾਧਾ ਜਿਸ ਤੇ ਵਿਸ਼ੇ ਮੈਂ ਤੈਨੂੰ ਹੁਕਮ ਦਿੱਤਾ ਸੀ ਕਿ ਉਸ ਤੋਂ ਨਾ ਖਾਈ। ਸੋ ਜ਼ਮੀਨ ਤੇਰੇ ਕਾਰਨ ਸ਼ਰਾਪਤ ਹੋਈ, ਤੂੰ ਆਪਣੇ ਜੀਵਨ ਦੇ ਸਾਰੇ ਦਿਨ ਉਸ ਤੋਂ ਦੁੱਖ ਨਾਲ ਪਾਵੇਂਗਾ। ਉਹ ਕੰਡੇ ਅਤੇ ਕੰਡਿਆਲੇ ਤੇਰੇ ਲਈ ਉਗਾਵੇਗੀ ਅਤੇ ਤੂੰ ਪੈਲੀ ਦਾ ਸਾਗ ਪੱਤ ਖਾਵੇਂਗਾ। ਤੂੰ ਆਪਣੇ ਮੂੰਹ ਦੇ ਮੁੜਕੇ ਨਾਲ ਰੋਟੀ ਖਾਵੇਂਗਾ ਜਦ ਤੱਕ ਤੂੰ ਮਿੱਟੀ ਵਿੱਚ ਨਾ ਮੁੜ। ਸੋ ਇਹ ਫਿਰ ਇੱਕ ਕੰਮ ਜਿਹੜਾ ਸੀ ਹੋਰ ਦੇਤਾ। ਜਦੋਂ ਸੀ one thing note ਕਰਨਾ, Adam and Eve were not cursed. The ground was cursed. ਜ਼ਮੀਨ ਜਿਹੜੀ ਸੀ ਉਹਨੂੰ ਸ਼ਰਾਪ ਕੀਤਾ, ਔਰ ਉਹਨੂੰ ਕਿਹਾ ਕਿ ਤੂੰ ਮੂੰਹ ਦੇ ਮੁੜਕੇ ਨਾਲ ਰੋਟੀ ਖਾਏਗਾ। ਮੁੜਕੇ ਨਾਲ ਰੋਟੀ ਖਾਣ ਦਾ ਮਤਲਬ ਪੰਜਾਬੀ 'ਚ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਮਿਹਨਤ ਕਰਨੀ, ਇੰਨੀ ਮਿਹਨਤ ਕਰਨੀ ਕਿ ਤੁਹਾਡਾ ਮੁੜਕਾ ਨਿਕਲਣਾ ਸ਼ੁਰੂ ਹੋ ਜਾਏ। ਔਰ ਜ਼ਮੀਨ ਤੇ ਕੰਮ ਕਰਨਾ ਸੀ, ਉਸੇ ਜ਼ਮੀਨ ਦੇ ਵਿੱਚੋਂ ਜਿੱਥੋਂ ਕਿ ਆਦਮ ਨੂੰ ਬਣਾਇਆ ਸੀ ਔਰ ਜਿੱਥੇ ਉਹਨੇ ਵਾਪਸ ਚਲੇ ਜਾਣਾ ਸੀਗਾ। ਸੋ ਇਹ ਇੱਕ ਹੁਕਮ ਸੀ ਜਿਹੜਾ ਪ੍ਰਭੂ ਨੇ ਦਿੱਤਾ। ਲੇਕਿਨ ਦੇਖੋ ਪ੍ਰਭੂ ਬਹੁਤ ਦਇਆਵਾਨ ਹੈ, he is very gracious, very kind in lot of ways. ਔਰ ਇੱਕ ਜਿਸ ਵੇਲੇ finally when they were given, ਜਦੋਂ 10 ਹੁਕਮ ਉਹਨਾਂ ਨੂੰ ਦਿੱਤੇ ਤੇ ਉਹਦੇ ਵਿੱਚ ਇੱਕ ਗੱਲ ਉਹਨੇ ਕਹੀ ਉਹਨਾਂ ਨੂੰ ਕਿ ਵਿਵਸਥਾਸਾਰ 29 9 verse, 6 ਦਿਨ ਤੋਂ ਮਿਹਨਤ ਕਰਕੇ ਅਤੇ ਆਪਣਾ ਸਾਰਾ ਕੰਮ ਧੰਦਾ ਕਰਨਾ। ਸੋ ਇਟਸ ਲਾਈਕ ਅ ਡੇ ਆਫ ਹੈ। ਪ੍ਰਭੂ ਨੇ ਉਹਨੂੰ ਇੱਕ ਦਿਨ ਦੇ ਦਿੱਤਾ। ਉਹਨੇ ਕਿਹਾ ਵੀ 6 ਦਿਨ ਤੂੰ ਕੰਮ ਕਰਨਾ ਤੇ 7ਵੇਂ ਦਿਨ ਤੂੰ ਰੈਸਟ ਕਰਨੀ ਹੈ। ਔਰ ਪ੍ਰਭੂ ਨੇ ਜਿਸ ਵੇਲੇ ਇਹ ਕੰਮ ਉਹਨਾਂ ਨੂੰ ਦਿੱਤਾ, ਕੰਮ ਕੀ ਸੀਗਾ ਕਿ they have to work, they have to be constructive, they have to be creative. ਯਾਨੀ ਕਿ ਕੋਈ ਚੀਜ਼ ਬਣਾਉਣੀ ਸੀ, ਉਸਾਰਨੀ ਸੀ, ਕਿਸੇ ਚੀਜ਼ ਨੂੰ ਉਹਨਾਂ ਨੇ ਤਿਆਰ ਕਰਨਾ ਸੀ। ਸੋ ਲੇਕਿਨ ਇੱਕ ਗੱਲ ਪ੍ਰਭੂ ਨੇ ਕਹੀ ਕਿ ਸਬਤ ਦਾ ਦਿਨ ਜਿਹੜਾ ਆ ਉਹ ਤੂੰ ਪਵਿੱਤਰ ਰੱਖਣਾ, ਉਹਨੂੰ ਤੂੰ ਖਾਸ
ਦਿਨ ਰੱਖਣਾ ਜਿਸ ਦਿਨ ਤੂੰ ਆਪਣੇ ਪਰਮੇਸ਼ਰ ਨੂੰ, ਆਪਣੇ ਪਿਤਾ ਨੂੰ ਬੈਠ ਕੇ ਯਾਦ ਕਰੇਗਾ, ਆਪਣੀ ਫੈਮਿਲੀ ਦੇ ਨਾਲ ਤੂੰ ਪਰਮੇਸ਼ਰ ਦੀ ਵਡਿਆਈ, ਉਹਦੀ ਮਹਿਮਾ ਕਰੇਂਗਾ। ਤੁਸੀਂ ਨਹੀਂ ਦੇਖਿਆ ਹੋਣਾ, ਆਈ ਵਾਸ ਬ੍ਰੌਟ ਅਪ, ਮੈਂ ਜਿਸ ਤਰ੍ਹਾਂ ਕਿ ਦੱਸਿਆ ਕਿ ਇਨ Christian environment, Christian school, Christian, and every Sunday was a very quiet day. Nobody was allowed to do anything, especially in the hostel. And koi games nahi, kuch nahi. And it used to be a peaceful day, I remember. Or even when I came to London, London was very peaceful. London, Sunday nu koi dukaan nahi si khulli hundi, kuch nahi, you couldn't buy any food. ਤੇ slowly ਏਸ਼ੀਅਨ ਦੁਕਾਨਾਂ ਨੇ ਚੋਰੀ ਦੁਕਾਨਾਂ ਖੋਲਣੀਆਂ ਸ਼ੁਰੂ ਕਰ ਦਿੱਤੀਆਂ। ਐਂਡ ਇਟ ਵਾਸ ਗੁੱਡ ਟਾਈਮਿੰਗ ਕਿ ਪਰਮੇਸ਼ਰ ਨੇ ਸੋਚਿਆ ਕਿ ਜ਼ਰੂਰੀ ਹੈ ਉਹ ਲੋਕਾਂ ਨੂੰ ਇਜਾਜ਼ਤ ਦਿੱਤੀ ਜਾਏ, ਇਹ ਕੰਮ ਦਿੱਤਾ ਜਾਏ ਤਾਂ ਕਿ ਉਹ ਰੈਸਟ ਕਰ ਸਕਣ। ਔਰ ਉਸ ਖਾਸ ਦਿਨ ਪ੍ਰਭੂ ਨੂੰ, ਜਿਹਨੂੰ ਕਿ ਸਬਤ ਕਿਹਾ ਜਾਂਦਾ, ਇਟਸ ਅ ਵੈਰੀ ਡਿਟੇਲਡ ਥਿੰਗ ਐਕਚੁਅਲੀ, ਆਈ ਵੋਂਟ ਗੋ ਇਨਟੂ ਡਿਟੇਲ ਕਿ ਵਾਟ ਸਬਤ ਇਜ਼। ਰੈਸਟ ਕੀਤਾ ਜਾਵੇ ਔਰ ਪ੍ਰਭੂ ਨੂੰ ਯਾਦ ਕੀਤਾ ਜਾਵੇ ਤਾਂ ਕਿ ਉਹਦੀ ਮਹਿਮਾ, ਉਹਦੇ ਜਲਾਲ ਦੇ ਵਾਸਤੇ। ਔਰ ਇਸ ਕੰਟਰੀ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਮ ਸ਼ੋਰ ਇਟ ਵਾਸ ਸੇਮ ਇਨ ਸਾਈਪਰਸ, ਇਟ ਵਾਸ ਅ ਲਾਅ ਕਿ ਔਨ ਸੰਡੇ ਨੂੰ ਤੁਹਾਨੂੰ ਚਰਚ ਜਾਣਾ ਪੈਣਾ ਐਂਡ ਯੂ ਕੈਨ ਡੂ ਐਨੀਥਿੰਗ ਐਲਸ। ਪਰ ਐਨੀਵੇ, ਇੱਕ ਬੜੀ ਅੱਛੀ ਗੱਲ ਇਹ ਵੀ ਕਹੀ ਹੈ ਕਿ ਜਿਹੜਾ ਕੰਮ ਨਹੀਂ ਕਰਦਾ, 2 Thessalonians chapter 3 verse 10 says, ਜੇ ਕੋਈ ਕੰਮ ਧੰਦਾ ਕਰਨੋਂ ਨਾ ਕਰਦਾ ਹੈ ਤਾਂ ਰੋਟੀ ਵੀ ਨਾ ਖਾਵੇ। ਸਿੱਧੀ ਗੱਲ ਆ। ਆਪਣੇ ਪੰਜਾਬੀ ਚ ਆਦਤ ਹੁੰਦੀ ਹੈ ਨਾ ਲੋਕਾਂ ਨੂੰ, ਇਹ ਵੇਲੀਆਂ ਖਾਂਦਾ ਜੀ। ਸੋ ਬਾਈਬਲ ਵੇਲੀਆਂ ਖਾਣ ਦੇ ਵਾਸਤੇ ਸਾਨੂੰ ਮਨਾ ਕਰਦੀ ਹੈ। ਇਹ ਨਹੀਂ ਹੋ ਸਕਦਾ ਕਿ ਤੁਸੀਂ ਵੇਲੀਆਂ ਖਾਈ ਜਾਓ। ਸੋ ਜ਼ਰੂਰਤ ਹੈ ਕਿ ਕੰਮ ਅਸੀਂ ਕਰਦੇ ਰਹੀਏ ਔਰ ਕੰਮ ਕਰਨ ਦੇ ਵਿੱਚ ਅਸੀਂ ਪ੍ਰਭੂ ਨੂੰ ਉਹਦੀ ਜਲਾਲ, ਉਹਦੀ ਮਹਿਮਾ ਜਿਹੜੀ ਆ ਦਿੰਦੇ ਰਹੀਏ। ਥੈਂਕ ਯੂ ਗॉड। ਹਾਂਜੀ, ਟਾਈਮ ਕੀ ਆ? I have another few minutes. Yes, thank you. ਅੱਛਾ, ਹੁਣ ਗੱਲ ਇਹ ਆ ਕਿ ਈਵਨ ਜਿਹੜੇ ਬਾਈਬਲ ਲਿਖਣ ਵਾਲੇ ਸੀਗੇ, ਲਾਈਕ ਪੌਲ, ਹੀ ਸੈਟ ਅ ਵੈਰੀ ਗੁੱਡ ਐਗਜ਼ਾਮਪਲ। ਉਹਨੇ ਦੱਸਿਆ, ਇਹ ਨਹੀਂ ਕਿ ਮੈਂ ਹੁਣ ਪ੍ਰਭੂ ਦਾ ਕੰਮ ਕਰਨਾ ਤੇ ਮੈਂ ਵੇਲੀਆਂ ਖਾਵਾਂਗਾ। ਉਹ ਕਹਿੰਦਾ ਆ ਥੈਸਲੋਨੀਅਨ ਦੇ ਵਿੱਚ ਹੀ, ਦੂਸਰੇ ਚੈਪਟਰ ਦੀ 9 ਵਰਸ ਦੇ ਵਿੱਚ, ਫਿਰ 1 Timothy 5:8, ਤੁਹਾਡੇ ਵਿੱਚੋਂ ਕਿਸੇ ਤੇ ਭਾਰ ਨਾ ਹੋਵੇ। ਉਹ ਕਹਿੰਦਾ ਕਿ ਹੁਣੇ ਕੰਮ ਧੰਦਾ ਕਰਕੇ ਤੁਹਾਨੂੰ ਪਰਮੇਸ਼ਵਰ ਦੀ ਖੁਸ਼ਖਬਰੀ ਸੁਣਾਈ। ਕਹਿੰਦੇ ਨੇ ਸਟੋਰੀ ਇਸ ਕਿ ਹੀ ਵਾਸ ਅ ਟੈਂਟ ਮੇਕਰ, ਉਹ ਟੈਂਟ ਬਣਾਉਂਦਾ ਹੁੰਦਾ ਸੀ, ਪੌਲੁਸ ਜਿਹੜਾ ਸੀ। ਐਂਡ ਹੀ ਕੈਰੀਡ ਔਨ ਹਿਸ ਵਰਕ, ਔਰ ਉਹਦੀ ਗਵਾਹੀ ਉਹ he writes in Thessalonians and 1 Timothy ਕਿ he always work। ਉਹ ਇਹ ਨਹੀਂ ਸੀਗਾ ਕਿ ਜਿੱਥੇ ਜਾਵੇ ਉੱਥੇ ਭਾਰ ਬਣ ਜਾਵੇ, ਬਲਕਿ ਲੋਕਾਂ ਦੇ ਨਾਲ ਉਹ ਸੇਵਾ ਕਰਕੇ, ਕੰਮ ਕਰਕੇ, ਆਪਣੀ ਰੋਟੀ ਕਮਾ ਕੇ ਤੇ ਫਿਰ ਪ੍ਰਭੂ ਦਾ ਵਚਨ ਜਿਹੜਾ ਸੀ ਉਹ ਸੁਣਾਉਂਦਾ ਹੈ। ਅੱਛਾ, ਔਰ ਇਹ ਵੀ ਗੱਲ ਹੈ ਕਿ ਜਿਹੜੀ ਮਿਹਨਤ ਕਰਨੀ ਆ ਉਹਦੇ ਵਿੱਚ ਸਾਨੂੰ ਲਾਭ ਹੁੰਦਾ ਆ। ਪ੍ਰੋਵਰਬਸ ਜਿਹੜੀਆਂ ਕਹਾਵਤਾਂ ਨੇ, ਮਿਹਨਤ ਨਾਲ ਸਦਾ ਖੱਟੀ ਹੁੰਦੀ ਹੈ। ਪ੍ਰੋਵਰਬਸ 14:23 ਕਿ ਜਿਹੜੀ ਸਿਰਫ ਗੱਲਬਾਤ ਆ, ਮੇਅਰ ਟਾਕ ਲੀਡਸ ਓਨਲੀ ਟੂ ਪਾਵਰਟੀ। ਉਹ ਕਹਿੰਦੇ ਨਾ ਕਿ ਬੰਦਾ ਵਿਹਲਾ ਬੈਠਾ ਗੱਪਾਂ ਮਾਰਦਾ ਰਹਿੰਦਾ ਸਾਰਾ ਦਿਨ, ਤੇ ਫਿਰ ਰੋਟੀ ਸ਼ਾਮ ਨੂੰ ਕਿੱਥੋਂ ਖਾਣੀ ਹੈ? ਖਾਣ ਨੂੰ ਨਹੀਂ ਹੋਣਾ ਜੇ ਗੱਲਾਂ ਕਰਦੇ ਰਹੇ, ਗੱਪਾਂ ਮਾਰਦੇ ਰਹੇ। ਲੇਕਿਨ ਜਿਹੜੀ ਕਮਾਈ ਆ ਉਹ ਤੁਹਾਨੂੰ ਬਲੈਸਿੰਗ ਦਿੰਦੀ ਆ, ਬਰਕਤ ਦਿੰਦੀ ਆ। ਅੱਛਾ, ਫਿਰ ਅੱਗੇ ਚੱਲਦੇ ਆ ਕਿ ਜਦੋਂ ਹੁਣ ਕੰਮ ਦੇ ਉੱਤੇ ਜਾਂਦੇ ਆ, ਮਾਈ ਪੁਆਇੰਟ ਇਜ਼ ਕਿ ਵੀ ਹੈਵ ਟੂ ਬੀ ਗੁੱਡ ਕ੍ਰਿਸਚਨ, ਵੀ ਹੈਵ ਟੂ ਬੀ, ਜਿਸ ਤਰ੍ਹਾਂ ਕਿ ਪ੍ਰਭੂ ਦੇ ਏਲਚੀ ਆ, ਅੰਬੈਸਡਰ ਆ। ਲਿਖਿਆ ਜਾਂਦਾ ਕਿ ਅਸੀਂ ਵੀ ਆਰ ਦਾ ਅੰਬੈਸਡਰਸ ਆਫ ਕ੍ਰਾਈਸਟ। ਹਾਂਜੀ, ਤੇ ਐਵਰੀ ਟਾਈਮ ਅ ਕ੍ਰਿਸਚਨ ਗੋਜ਼ ਆਊਟ, ਹੀ ਇਜ਼ ਲਾਈਕ ਅ ਅੰਬੈਸਡਰ। ਅੱਛਾ, ਅੰਬੈਸਡਰ ਦਾ ਕੰਮ ਕੀ ਹੁੰਦਾ? ਅੰਬੈਸਡਰ ਦਾ ਕੰਮ ਇਹ ਹੁੰਦਾ ਕਿ ਜਿਹੜੇ ਦੇਸ਼ ਨੂੰ ਉਹ ਰਿਪਰੈਜ਼ੈਂਟ ਕਰਦਾ, ਉਹਦੀ ਪਾਲਿਸੀ, ਉਹਦਾ ਤਰੀਕਾ, ਉਹਦੇ ਜੋ ਵੀ ਇੰਤਜ਼ਾਮ ਨੇ ਉਸ ਦੇਸ਼ ਦੇ ਵਿੱਚ ਹੁੰਦਾ, ਉਹੀ ਉਹ ਰੱਖਦਾ ਆ। ਔਰ he never
changes his mind। ਉਹ ਇਹ ਨਹੀਂ ਵੀ ਹੁਣ ਮੈਂ ਇਸ ਦੇਸ਼ 'ਚ ਆ ਗਿਆ ਇੱਥੋਂ ਦੀ ਗੱਲਬਾਤ ਸ਼ੁਰੂ ਕਰਤੀ, ਬਲਕਿ ਉਹ ਆਪਣੀ ਕਰਦੇ ਨੇ। ਕਈ ਵਾਰੀ ਤੁਸੀਂ ਦੇਖਿਆ ਕਿ ਕਿਸੇ ਮੁਲਕਾਂ ਦੇ ਵਿੱਚੋਂ ਅੰਬੈਸਡਰ ਕੱਢ ਦਿੱਤੇ ਜਾਂਦੇ ਨੇ ਕਿਉਂਕਿ ਪੀਪਲ ਡੋਂਟ ਐਗਰੀ ਵਿਦ ਦੇਅਰ political ideas or systems, but they carry on with this। ਔਰ ਇਹ ਜ਼ਰੂਰੀ ਹੈ ਕਿ ਅਸੀਂ ਪ੍ਰਭੂ ਦੇ ਕੰਮ ਦੇ ਉੱਤੇ ਉਹਦੇ ਯਾਜਕ ਬਣੀਏ, ਉਹਦੇ ਅੰਬੈਸਡਰ ਬਣੀਏ, ਉਹਦੇ ਹੁਕਮ ਉਹਦਾ ਮੈਸੇਜ ਲੈ ਕੇ ਆਈਏ। ਐਂਡ ਇਨ ਐਕਸਪੀਰੀਅੰਸ ਯੂ ਵਿਲ ਸੀ, ਅਕਸਰ ਤੁਸੀਂ ਦੇਖੋਗੇ ਕਿ ਐਟ ਵਰਕ people will always ask to pray। ਮੈਂ ਜੌਨੀ ਲੀਵਰ ਦੀ ਗਵਾਹੀ ਸੁਣ ਰਿਹਾ ਸੀਗਾ ਤੇ ਉਹ ਦੱਸ ਰਿਹਾ ਸੀ ਕਿ ਕੋਈ ਫਿਲਮ ਦੀ ਸ਼ੂਟਿੰਗ ਹੋਣੀ ਸੀ ਤੇ ਉੱਥੇ ਬਾਰਿਸ਼ ਬੜੀ ਹੋ ਗਈ। and people said what are we going to do? ਉਹ ਕਹਿਣ ਲੱਗਾ ਕਿ ਚਲੋ we'll pray। ਤੇ ਉਹਨੇ ਗਵਾਹੀ 'ਚ ਦੱਸਿਆ ਕਿ ਉਹਨੇ ਆਪਣੇ ਵੈਨ ਦੇ ਅੰਦਰ ਬੈਠ ਕੇ, ਜਿੱਥੇ ਉਹਨਾਂ ਦੀ ਵੈਨ ਸੀਗੀ, ਉੱਥੇ ਪ੍ਰੇਅਰ ਕਰਨੀ ਸ਼ੁਰੂ ਕੀਤੀ ਔਰ ਬਾਰਿਸ਼ ਰੁਕ ਗਈ। And now he quite often, Johnny Lever ਦੱਸਦਾ ਆ ਕਿ even people believe or not, they always ask him to pray, they come to him। so ਅਗਰ ਤੁਹਾਡੀ ਗਵਾਹੀ ਹੈ ਕਿ ਕੰਮ ਦੇ ਉੱਤੇ ਤੁਸੀਂ ਪ੍ਰਾਰਥਨਾ ਕਰਦੇ ਹੋ, ਲੋਕੀ ਜਾਣਦੇ ਨੇ ਕਿ ਤੁਸੀਂ ਪ੍ਰਭੂ ਨੂੰ ਜਾਣਦੇ ਹੋ ਤੇ ਪ੍ਰਭੂ ਤੁਹਾਡੀ ਸੁਣਦਾ ਹੈ, ਤੇ ਫਿਰ ਤੁਸੀਂ ਉਹਦੇ ਯਾਜਕ, ਉਹਦੇ ਅੰਬੈਸਡਰ, ਉਹਦੇ ਦੂਤ ਬਣ ਸਕਦੇ ਹੋ। ਸੋ ਇਹ ਜ਼ਰੂਰੀ ਹੈ ਕਿ ਜੋ ਕੁਛ ਵੀ ਅਸੀਂ ਕਰੀਏ ਉਹ ਪਰਮੇਸ਼ਵਰ ਦੀ ਮਹਿਮਾ ਔਰ ਉਹਦੇ ਜਲਾਲ ਦੇ ਵਾਸਤੇ। ਅੱਛਾ, I'll be finishing in next few minutes, but one thing I just want to stress is very important। 1 Corinthians chapter 3 verse 9, it's a wonderful, it's a very powerful verse। ਸਾਰੇ ਜਣੇ ਨੋਟ ਕਰ ਲਓ ਔਰ ਇਹਦੇ ਨਾਲ ਤੁਹਾਨੂੰ ਬਹੁਤ ਹਾਂਜੀ, 1 Corinthians chapter 3, ਸੌਰੀ ਮੈਂ ਨਾ ਪੰਜਾਬੀ ਦੀ ਬਾਈਬਲ ਘੱਟ ਪੜ੍ਹਨਾ, ਉਹ ਕਈ ਵੀ ਲੱਭਣ 'ਚ ਮੈਨੂੰ ਮੁਸ਼ਕਲ ਹੁੰਦੀ ਹੈ। ਥੈਂਕ ਯੂ। ਹਾਂਜੀ, ਮਿਲ ਗਿਆ। ਇਟਸ ਰਿਟਨ ਹੇਅਰ, ਕਿਉਂ ਜੋ ਅਸੀਂ ਕੰਮ ਕਰਨ ਵਿੱਚ ਪਰਮੇਸ਼ਵਰ ਦੇ ਸਾਂਝੀ ਹਾਂ, ਤੁਸੀਂ ਪਰਮੇਸ਼ਵਰ ਦੀ ਖੇਤੀ ਅਤੇ ਪਰਮੇਸ਼ਵਰ ਦਾ ਭਵਨ ਹੋ। ਕੰਮ ਕਰਨ ਦੇ ਵਿੱਚ ਪਰਮੇਸ਼ਵਰ ਦੇ ਸਾਂਝੀ ਹਾਂ। ਯੂ ਆਰ God's fellow workers। That is a wonderful thing, isn't it? ਜਦੋਂ ਤੁਸੀਂ ਕੰਮ ਕਰਦੇ ਹੋ, ਠੀਕ ਆ, ਪ੍ਰਭੂ ਦਾ ਕੰਮ ਕਰਨ ਦੇ ਵਿੱਚ ਵੀ ਪ੍ਰਭੂ ਤੁਹਾਡੀ ਹੈਲਪ ਕਰਦਾ, ਪਰ ਹੋਰ ਕੰਮ ਕਰਨ ਦੇ ਵਿੱਚ ਵੀ ਤੁਹਾਡੀ ਹੈਲਪ ਕਰਦਾ। ਅਗਰ ਤੁਹਾਨੂੰ ਯਾਦ ਹੋਣਾ ਕਿ ਮੈਂ ਆਪਣੀ ਗਵਾਹੀ ਦੇ ਵਿੱਚ ਦੱਸਿਆ ਸੀ ਕਿ ਕਿਸ ਤਰ੍ਹਾਂ ਪ੍ਰਭੂ ਨੇ ਈਵਨ ਡਿਊਰਿੰਗ ਹਾਰਟ ਆਪਰੇਸ਼ਨ ਪ੍ਰਭੂ ਨੇ ਮੇਰੀ ਮਦਦ ਕੀਤੀ। ਸੋ ਇਹ ਸਾਡੇ ਵਾਸਤੇ ਬੜੀ ਅੱਛੀ ਗੱਲ ਹੈ ਕਿ ਪ੍ਰਭੂ ਸਾਡੇ ਨਾਲ ਮਿਲ ਕੇ ਕੰਮ ਕਰਦਾ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ, ਹਰ ਇੱਕ ਭਾਈ ਨੂੰ, ਹਰ ਇੱਕ ਭੈਣ ਨੂੰ, ਜਿਹੜੇ ਘਰਾਂ ਤੋਂ ਬਾਹਰ ਜਾਂਦੇ ਨੇ ਕੰਮ ਕਰਨ, ਇਸ ਵਰਸ ਨੂੰ ਪੱਲੇ ਬੰਨ ਲਓ, ਯਾਦ ਰੱਖੋ ਕਿ ਪ੍ਰਭੂ ਤੁਹਾਡੇ ਨਾਲ ਹੈ। ਵੈਸੇ ਵੀ ਉਹਨੇ ਵਾਅਦਾ ਕੀਤਾ ਕਿ I'll never leave you alone, ਮੈਂ ਤੁਹਾਨੂੰ ਇਕੱਲਾ ਨਹੀਂ ਛੱਡਾਂਗਾ। ਪਰ ਜਦੋਂ ਕੰਮ ਕਰਨ ਦਾ ਫਾਇਦਾ ਹੁੰਦਾ, ਕੰਮ ਕਰਨ ਦੀ ਗੱਲ ਆਉਂਦੀ ਆ, ਤੇ ਪ੍ਰਭੂ ਤੁਹਾਡੇ ਨਾਲ ਆ। ਹਰ ਵਿਸ਼ਵਾਸੀ ਜਿਹੜਾ ਉਹ ਪਰਮੇਸ਼ਰ ਨੂੰ ਆਪਣੇ ਨਾਲ ਲੈ ਕੇ ਚੱਲਦਾ, ਪਰਮੇਸ਼ਰ ਉਹਦੇ ਨਾਲ ਚੱਲਦਾ, ਤੇ ਉਹ ਇਸ ਤਰ੍ਹਾਂ ਰਲ ਕੇ ਸਾਰੇ ਜਣੇ ਕੰਮ ਕਰਦੇ ਨੇ। ਔਰ ਕਈ ਗੱਲਾਂ ਨੇ। ਫਾਈਨਲੀ I just want to make one more point ਕਿ ਪ੍ਰਭੂ ਨੇ ਸਾਨੂੰ ਚੁਣਿਆ ਹੋਇਆ ਕਿ we are the chosen generation ਹੈ। ਪਹਿਲਾ ਪੀਟਰ 2:9, we are the chosen people। ਅਸੀਂ ਕੀ ਆ? we are the priesthood nation। ਸਾਨੂੰ ਇੱਕ ਨਾਂ ਦਿੱਤਾ ਗਿਆ, ਅਸੀਂ ਇੱਕ ਖਾਸ ਚੁਣੇ ਹੋਏ ਲੋਕੀ ਆ, ਅਸੀਂ ਰਾਇਲ ਪ੍ਰੀਸਟਹੁੱਡ ਆ, ਅਸੀਂ ਇੱਕ ਐਸੀ ਨੇਸ਼ਨ ਆ, ਹੋਲੀ ਨੇਸ਼ਨ ਆ। ਸੋ ਵੀ ਆਰ ਅ ਸਪੈਸ਼ਲ ਪੋਜੈਸ਼ਨ ਆਫ ਗॉड। ਸੋ ਥਿੰਕ ਯੋਰਸੈਲਫ ਅ ਵੈਰੀ ਸਪੈਸ਼ਲ, ਖਾਸ ਲੋਕੀ ਜਿਹੜੇ ਕਿ ਪ੍ਰਭੂ ਦੇ ਰਿਪਰੈਜ਼ੈਂਟ ਕਰ ਰਹੇ ਆ। ਔਰ ਸਾਨੂੰ ਬਹੁਤ ਅੱਛੇ ਟਾਈਟਲ, ਬਹੁਤ ਅੱਛਾ ਤਸੱਲੀ ਦਿੱਤੀ ਗਈ ਹੈ ਕਿ ਅਸੀਂ ਪਰਮੇਸ਼ਰ ਨੂੰ ਲੈ ਕੇ ਉਹਦੇ ਨਾਂ ਦੇ ਨਾਲ ਚੱਲੀਏ ਤੇ ਉਹਦੇ ਨਾਂ ਦੇ ਵਿੱਚ ਕੰਮ ਕਰੀਏ। ਥੈਂਕ ਯੂ। ਆਓ ਪ੍ਰਾਰਥਨਾ ਕਰੀਏ।